Thank you.
दसा पातशाहियां दी आत्मक जोत धन धन गुरु ग्रंथ साहिब जी महाराज दी पावन ते पवित्र हजूरी च जुड़ के बैठी गुरु प्यारी साध संगत जी बड़े बड़े भागा वाले अकाल पुरख परमात्मा वाहिगुरु ने कृपा की धन धन गुरु ग्रंथ साहिब जी महाराज दी पावन ते पवित्र हजूरी च जुड़ के बैठण दा सवाड़ भरिया समा मिलिया है। आओ सब तो पहला अपनी रसना नूं करिए जी पवित्र, जोड़ो हाथ झुकाओ सीस ते बापू दे चरणां दे विच अपनी फतेह दी करो जी, सांझ गज के आखो वाहे गुरु जी का खालसा वाहे गुरु जी की फतेह। पिछले दिनां तों इतिहास दी लड़ी दे वरके आप संगतां दे सन्मुख रखदे आ रहे हैं दो वीकां तों कि सिख राज किवें गया ते अज उस सिख राज दे उस दर्दां भरे बोल नूं आप संगतां दे सन्मुख रखण जा रहे हैं। कल शाम दे दवाना दे विच गल कीती सभरावां दा मैदान 18,000 सिख फौजा कमांडर इन चीफ दे रूप दे विच तेजा सिंह, वजीर दे रूप दे विच लाल सिंह, इह गदार ढाणी अंग्रेजी हकूमत दे नाल रली हुई है ते इधर 18,000 फौजा च सिख राज दा चौथा थम सरदार शाम सिंह अटारी वाला। 10 फरवरी 1846 का दिन सिख कौम लई अहम दिन है। इस दिन जदों जंग सिखर ते पहुंची अंग्रेज नठण लई तैयार हो गए, खून दी नाल धरती रंगी गई। शाम सिंह अटारी बड़का मारदा अगे वध रहा सी पर 10,000 फौजा लैके कमांडर इन चीफ पहली बार इतिहास दे विच कहिंदे होया है। सिपाही भजदे देखे ने कमांडर चीफ उन्हां नूं मोड़दा हुंदा है, रुको आपां लड़ना है। पहली वार कमांडर इन चीफ नठिया है सभरावां दे मैदान दे विचों तेजा सिंह ते उधर होर्डिंग अपनियां नठियां जांदियां फौजां नूं मोड़ रहा, कहण लगा रुको देखो किहो जिही स्थिति है। ते सरदार शाम सिंह अटारी दे कोल बाकी कोई बदल ना रह गया, हथियारां दी कमी आ गई, बरूद दी कमी आ गई। 8,000 लड़ाके शाम सिंह अटारी दी कमान दे थले लड़दे हुए सभरावां दे मैदान दे विच शहादत दा जाम पी गए। किसे कवि दी इह लैन दिल नूं हलूण के रख दिंदी है। कहण लगा उधर पछम दी गुठ दे विच सूरज डुब रिहा सी ते इधर पंजाब दी धरती ते सिख राज दा सूरज डुब रिहा सी। इस लड़ाई तो बाद अंग्रेजी हुकूमत हौली हौली पंजाब की धरती से हावी होनी शुरू हुई है। उस समय अंग्रेजी हुकूमत ने फैसला किया हरतेजा सिंह नूं महाराजा दलीप सिंह का वजीर बनाउण दा। इधर महाराजा दलीप सिंह क्योंकि सिख समझदे सी कि तेजा सिंह बहुत वड्डा गदार है जिन्हें सिख कौम दे नाल गदारी की है, हुण उह पल आए ने जिस समय वजीर बनाया जाना है। ते वजीर नूं उस समय तिलक दिंदा हुंदा सी महाराजा। ते हुण महाराजा दलीप सिंह जिहदी बाल अवस्था है उहनूं कहा गया कि तू तिलक देना है, पर उहने तिलक देण तों तेजा सिंह नूं इनकार कर दिता है भरे दरबार दे विच। इस गल दे पिछे अंग्रेजां ने कहा महाराणी जिंदा दा हथ है। हुण उहनां ने फैसला कीता है कि महाराणी जिंदा नूं किसे ना किसे तरीके दे नाल महाराजा दलीप सिंह तो वख कीता जावे, क्योंकि महाराणी जिंदा शेरे पंजाब महाराजा रणजीत सिंह दी सब तो छोटी राणी ते महाराजा दलीप सिंह दी मां है। सिख राज दे विच सिख परिवार दे विच सिख घराने दे विच चली तलवार ने परिवार नूं तीलियां दी तरह बखेर दिता है। महाराणी जिंदा एक सरप्रस्त दे रूप दे विच अपने पुत दी गद्दी नूं अपने पति दी विरासत नूं संभालण दे यतन कर रही है।
ਪਰ ਹਕੂਮਤ ਦੀਆਂ ਕੈੜੀਆਂ ਨਜ਼ਰਾਂ ਹੁਣ ਮਹਾਰਾਣੀ ਜਿੰਦਾ ਤੇ ਲੱਗੀਆਂ ਹੋਈਆਂ ਨੇ। ਇਤਿਹਾਸ ਦੇ ਵਰਕੇ ਕਹਿੰਦੇ ਨੇ ਹੁਣ ਮਹਾਰਾਜਾ ਦਲੀਪ ਸਿੰਘ ਨੂੰ ਘੁਮਾਉਣ ਦੇ ਬਹਾਨੇ ਲਾਹੌਰ ਤੋਂ ਬਾਹਰ ਲਿਜਾਇਆ ਗਿਆ। ਇੱਧਰ ਜਦੋਂ ਲਾਹੌਰ ਤੋਂ ਬਾਹਰ ਲਿਜਾਇਆ ਗਿਆ ਹੁਣ ਮਹਾਰਾਣੀ ਜਿੰਦਾ ਦੀ ਗ੍ਰਿਫਤਾਰੀ ਦੇ ਆਦੇਸ਼ ਦਿੱਤੇ ਗਏ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪਤਨੀ ਮੰਨਾ ਸਿੰਘ ਔਲਖ ਦੀ ਧੀ ਉਹ ਮਹਾਰਾਣੀ ਜਿੰਦਾ ਜਿਹਨੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਸੀ ਅਜੇ ਤੱਕ ਦੇਖਿਆ ਗਾ, ਦੁੱਖਾਂ ਦੇ ਪਹਾੜ ਨਾਲ ਟਕਰਾਉਣ ਦੀ ਤਿਆਰੀ ਕਰ ਰਹੀ ਹੈ। ਹੁਣ ਮਹਾਰਾਣੀ ਜਿੰਦਾ ਨੂੰ ਗ੍ਰਿਫਤਾਰ ਕਰਕੇ ਸ਼ੇਖੂਪੁਰ ਦੇ ਜੇਲ੍ਹ ਦੇ ਵਿੱਚ ਟੱਕ ਦਿੱਤਾ ਗਿਆ ਹੈ, ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ ਹੈ। ਇੱਧਰ ਮਹਾਰਾਜਾ ਦਲੀਪ ਸਿੰਘ ਜਿਹੜਾ ਛੋਟੀ ਉਮਰ ਦੇ ਵਿੱਚ ਇਤਿਹਾਸਕਾਰ ਲਿਖਦੇ ਨੇ ਉਹਦੀ ਉਮਰ ਉਸ ਸਮੇਂ 9 ਸਾਲ ਦੀ ਹੈ। ਹੁਣ ਵਾਰ ਵਾਰ 9 ਸਾਲ ਦਾ ਬੱਚਾ ਵਾਰ ਵਾਰ ਜਿੱਦ ਕਰਦਾ ਹੈ ਕਿ ਮੈਂ ਆਪਣੀ ਮਾਂ ਦੇ ਕੋਲ ਜਾਣਾ ਹੈ, ਪਰ ਗੁਲਾਬ ਸਿੰਘ ਡੋਗਰਾ ਤੇ ਹੋਰ ਸਾਰੇ ਉਹਨੂੰ ਬਰਗਲਾ ਰਹੇ ਨੇ, ਕਹਿਣ ਲੱਗੇ ਨਹੀਂ ਤੈਂ ਆਪਣੀ ਮਾਂ ਕੋਲ ਨਹੀਂ ਜਾਣਾ, ਮਹਾਰਾਣੀ ਕੋਲ ਨਹੀਂ ਜਾਣਾ, ਅੱਜ ਦਾ ਆਪਣਾ ਪ੍ਰੋਗਰਾਮ ਹੈ, ਆਪਾਂ ਬਾਹਰ ਹੀ ਰਹਿਣਾ ਹੈ, ਸਾਰਾ ਪ੍ਰਬੰਧ ਹੋਇਆ ਹੈ ਰਾਤ ਦਾ। ਮਹਾਰਾਜਾ ਸਾਹਿਬ ਆਪਾਂ ਮਹਿਲਾਂ 'ਚ ਨਹੀਂ ਜਾਣਾ। ਮਹਾਰਾਜਾ ਦਲੀਪ ਸਿੰਘ ਨੂੰ ਬਰਗਲਾ ਕੇ ਰੱਖਿਆ ਗਿਆ ਹੈ। ਇਹ ਤਾਂ ਮਹਾਰਾਜਾ ਦਲੀਪ ਸਿੰਘ ਜਾਣਦਾ ਹੈ ਭਈ ਉਹ ਰਾਤ ਉਹਦੇ ਲਈ ਕਿੱਦਾਂ ਬੀਤੀ ਹੋਵੇਗੀ, ਤੇ ਜਾਂ ਮਹਾਰਾਣੀ ਜਿੰਦਾ ਜਾਣਦੀ ਹੈ ਤੇ ਜਾਂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜਾਣਦਾ ਹੈ। ਤੇ ਹੁਣ ਦੂਸਰਾ ਦਿਨ ਹੋਇਆ, ਮਹਾਰਾਜਾ ਦਲੀਪ ਸਿੰਘ ਨੂੰ ਹੁਣ ਲਿਆਂਦਾ ਗਿਆ ਮਹਿਲ ਦੇ ਵਿੱਚ। ਇੰਨੇ ਚਿਰ ਨੂੰ ਅੰਗਰੇਜ਼ੀ ਹਕੂਮਤ ਨੇ ਆਪਣਾ ਰਾਹ ਪੱਧਰਾ ਕਰ ਲਿਆ ਹੈ, ਮਹਾਰਾਣੀ ਜਿੰਦ ਕੌਰ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਮਿੱਥੀਆਂ ਹੋਈਆਂ ਸ਼ਰਤਾਂ ਦੇ ਮੁਤਾਬਕ ਉਹਦੀ 1.5 ਲੱਖ ਪੈਨਸ਼ਨ ਸੀ, ਸਾਲਾਨਾ ਮੁਕਰਰ ਕੀਤੀ ਗਈ। ਤੇ ਹੁਣ ਜਦੋਂ ਮਹਾਰਾਜਾ ਦਲੀਪ ਸਿੰਘ ਆਇਆ ਹੈ, ਮਹਿਲ ਦੇ ਚੱਪੇ ਚੱਪੇ ਚ ਕੋਨੇ ਕੋਨੇ ਚ ਨੱਠਾ ਫਿਰਦਾ ਆਪਣੀ ਮਾਂ ਨੂੰ ਲੱਭਦਾ, ਪਰ ਉਹਦੀ ਮਾਂ ਨਾ ਉਹਨੂੰ ਲੱਭੀ। ਉਹ ਅੰਤਾਂ ਦਾ ਰੋਇਆ ਹੈ, ਉਹਦੇ ਦਰਦ ਨੂੰ ਤੁਹਾਡੀ ਆਤਮਾ ਮਹਿਸੂਸ ਕਰ ਸਕਦੀ ਹੈ, ਉਹਦੀ ਪੀੜ ਨੂੰ ਤੁਹਾਡੀ ਆਤਮਾ ਮਹਿਸੂਸ ਕਰ ਸਕਦੀ ਹੈ ਕਿ ਇੱਕ 9-9.5 ਸਾਲ ਦਾ ਬੱਚਾ ਮਹਾਰਾਜੇ ਦੇ ਰੂਪ ਚ ਹੈ, ਭਾਵੇਂ ਪਰ ਹੈ ਤੇ ਬੱਚਾ ਹੀ, ਭਾਵੇਂ ਦੁਨੀਆਂ ਦੇ ਸਾਰੇ ਸੁੱਖ ਉਸ ਸਮੇਂ ਉਹਦੇ ਪੈਰਾਂ ਚ ਨੇ, ਪਰ ਉਹਦੀ ਮਾਂ ਨੂੰ ਉਹਦੇ ਨਾਲੋਂ ਨਖੇੜ ਦਿੱਤਾ ਗਿਆ। ਪਿਤਾ ਉਹਦਾ ਪਹਿਲੋਂ ਹੀ ਹੈ ਨਹੀਂ, ਘਰ ਦੇ ਵਿੱਚ ਚੱਲੀ ਖੂਨੀ ਤਲਵਾਰ ਨੇ ਉਸਨੂੰ ਦੁਨੀਆਂ ਨੂੰ ਹਲੂਣ ਦਿੱਤਾ, ਤੇ ਪਰਿਵਾਰ ਦੇ ਜੀ ਤਾਂ ਜ਼ਰੂਰ ਹਿੱਲੇ ਹੋਣਗੇ। ਤੇ ਹੁਣ ਮਹਾਰਾਜਾ ਦਲੀਪ ਸਿੰਘ ਨੂੰ ਜਦੋਂ ਮਾਂ ਨਾ ਦਿਸੀ, ਉਹਨੇ ਬੜੀ ਜਿੱਦ ਕੀਤੀ ਮਾਂ ਨੂੰ ਮਿਲਣ ਦੀ, ਪਰ ਕਈ ਵਾਰੀ ਮੰਜ਼ਿਲ ਤੇ ਪਹੁੰਚ ਕੇ ਵੀ ਮੰਜ਼ਿਲ ਨਹੀਂ ਮਿਲਦੀ, ਟਿਕਾਣਾ ਨਹੀਂ ਮਿਲਦਾ। ਭਾਵੇਂ ਮਹਾਰਾਜਾ ਸੀ ਪਰ ਉਹਦੇ ਹੱਥ ਬੰਨ ਦਿੱਤੇ ਹਕੂਮਤ ਨੇ। ਹੁਣ ਹੱਥ ਬੰਨੇ ਗਏ ਨੇ ਮਹਾਰਾਜਾ ਦਲੀਪ ਸਿੰਘ ਦੇ। ਇੱਧਰ ਮਹਾਰਾਣੀ ਜਿੰਦਾ ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਕੈਦ ਹੈ। ਹੁਣ ਅੰਗਰੇਜ਼ੀ ਹਕੂਮਤ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਦੇ ਵਿੱਚ ਵੀ ਮਹਾਰਾਣੀ ਜਿੰਦਾ ਤੋਂ ਡਰ ਲੱਗਣ ਲੱਗਾ ਹੈ। ਪਹਿਲਾਂ ਉਹਨਾਂ ਨੇ ਉਹਦੀ ਪੈਨਸ਼ਨ ਘਟਾਈ ਹੈ, ਹੁਣ 80,000 ਰੁਪਇਆ ਸਾਲਾਨਾ ਉਹਦੀ ਪੈਨਸ਼ਨ ਕੀਤੀ ਗਈ ਹੈ ਸਾਲ ਦੀ, ਜਿਹੜੀ ਪਹਿਲਾਂ 1.5 ਲੱਖ ਸੀ। ਹੁਣ ਹੋਰ ਉਹਦੇ ਉੱਤੇ ਸਖਤੀਆਂ ਕੀਤੀਆਂ ਜਾ ਰਹੀਆਂ ਹੈ, ਉਹਨੂੰ ਮਿਲਣ ਗਿਲਣ ਵਾਲਿਆਂ ਤੇ ਪਾਬੰਦੀਆਂ ਲਾਈਆਂ ਜਾ ਰਹੀਆਂ। ਹੁਣ ਮਹਾਰਾਣੀ ਜਿੰਦਾ ਨੂੰ ਸ਼ੇਖੂਪੁਰੇ ਦੇ ਕਿਲ੍ਹੇ ਚੋਂ ਕੱਢਿਆ ਹੈ। ਉਹਨੇ ਅੰਗਰੇਜ਼ੀ ਹਾਕਮਾਂ ਨੂੰ ਪੁੱਛਿਆ ਮੈਨੂੰ ਕਿੱਥੇ ਲੈ ਕੇ ਚੱਲੇ ਹੋ, ਕਹਿਣ ਲੱਗੇ ਤੈਨੂੰ ਲਾਹੌਰ ਲੈ ਕੇ ਚੱਲੇ ਹੈ। ਇੱਕ ਮਾਂ ਦੇ ਅੰਦਰੋਂ ਆਸ ਭਰਿਆ ਹੌਕਾ ਨਿਕਲਿਆ ਹੈ, ਇੱਕ ਮੰਗਾ ਭਰੀ ਚੀਜ਼ ਉੱਠੀ ਹੈ ਕਿ ਚਲੋ ਜੇਕਰ ਮੈਨੂੰ ਲਾਹੌਰ ਦੇ ਵਿੱਚ ਕੈਦ ਵੀ ਕਰਨਗੇ ਕਿਤੇ ਭੁੱਲ ਭੁਲੇਖੇ ਮੇਰਾ ਪੁੱਤਰ ਹੀ ਮੈਨੂੰ ਦਿਸ ਪਵੇਗਾ। ਪਰ ਉਹ ਦੁੱਖਾਂ ਮਾਰੀ ਮਹਾਰਾਣੀ ਨੂੰ ਕੀ ਪਤਾ ਸੀ ਕਿ ਦੁੱਖਾਂ ਦੀਆਂ ਘੜੀਆਂ ਉਹਦੇ ਤੇ ਪਹਾੜ ਬਣ ਕੇ ਟੁੱਟਣਗੀਆਂ। ਹੁਣ ਮਹਾਰਾਣੀ ਜਿੰਦਾ ਨੂੰ ਇਤਿਹਾਸ ਦੇ ਵਰਕੇ ਕਹਿੰਦੇ ਨੇ ਫਿਰੋਜ਼ਪੁਰ ਵਾਲੇ ਰਾਹੇ ਪਾਇਆ, ਸੜਕੇ ਪਾਇਆ, ਲਾਹੌਰ ਵਾਲੇ ਸੜਕੇ ਜਦੋਂ ਨਾ ਤੁਰੇ ਤੇ ਮਹਾਰਾਣੀ ਜਿੰਦਾ ਕਹਿਣ ਲੱਗੀ ਇਹ ਕਿਹੜੇ ਰਾਹੇ ਜਾ ਰਹੇ ਹੋ, ਮੈਨੂੰ ਲੱਗਦਾ ਆਪਾਂ ਫਿਰੋਜ਼ਪੁਰ ਨੂੰ ਜਾ ਰਹੇ ਹਾਂ। ਹੱਸੇ ਨੇ ਹਾਕਮ, ਮਿੱਠੀ ਮੁਸਕਾਨ ਦੇ ਵਿੱਚ ਜਿਹੜੀ ਦਰਦਾਂ ਭਰੀ ਪੀੜ ਦਾ ਸੁਨੇਹਾ ਦੇ ਗਈ ਮਹਾਰਾਣੀ ਜਿੰਦਾ ਨੂੰ। ਤੇ ਮਹਾਰਾਣੀ ਜਿੰਦਾ ਹੁਣ ਜਦੋਂ ਸਤਲੁਜ ਤੋਂ ਪਾਰ ਹੋਈ ਹੈ ਤੇ ਉਹਨੂੰ ਪਤਾ ਲੱਗ ਗਿਆ ਮੁੜ ਕੇ ਇਸ ਪੰਜਾਬ ਦੀ ਧਰਤੀ ਤੇ ਆਉਣਾ ਖਰਿਆ ਨਸੀਬ ਹੋਵੇ ਕਿ ਨਾ। ਤੇ ਮਹਾਰਾਣੀ ਜਿੰਦਾ ਦੇ ਕਦਮ ਅੱਗੇ ਵਧੇ ਨੇ, ਅੰਗਰੇਜ਼ੀ ਹਾਕਮਾਂ ਨੇ ਉਹਨੂੰ ਬਨਾਰਸ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਬਨਾਰਸ ਤੇ ਵੀ ਇਹਨਾਂ ਦੀ ਤਸੱਲੀ ਨਾ ਹੋਈ, ਹੁਣ ਲਗਾਏ ਨੇ ਚਨਾਰ ਦੇ ਕਿਲ੍ਹੇ ਦੇ ਵਿੱਚ। ਚਨਾਰ ਦੇ ਕਿਲ੍ਹੇ ਨੂੰ ਕਾਲੇ ਪੱਥਰਾਂ ਦੇ ਵਿੱਚ ਬਣਿਆ ਹੋਇਆ ਹੈ, ਇਹਦੇ ਕੋਲ ਦੀ ਵਗਦਾ ਪਾਣੀ
एक नवा सुनेहा दिंदा आले दुआले दा जंगली इलाका है। चिनार दे किले दे विच शेरे पंजाब महाराजा रणजीत सिंह दी पत्नी सिख राज दी सरप्रस्त महाराणी जिंदा कैद कर दिती गई है। वक्तां दीआं घड़ियां औखियां हो के बीत रही ने, इत्थे उहदे नाल है बंद उहदी दासी शामो। इत्थे दासी शामो है उहदे नाल बंद। इत्थे महाराणी जिंदा दी पेंशन होर घटा दित्ती, जिहड़ी बनारस दे किले दे विच पहुंचदिआं 48,000 सी, हुण चिनार दे किले दे विच पहुंचदिआं 12,000 साल दी रह गई है 1,000 रुपया प्रति महीना। ते हुण महाराणी जिंदा ते लाईआं पाबंदियां। इधर एक दिन दासी शामो नित बाहर निकलती सी इस किले दे विचों ते गागर भर के पानी दी लियांदी हुंदी सी महाराणी जिंदा लई। एक दिन उहने सुझा दिता, कहण लगी महाराणी तुसी निकल सकदे हो। महाराणी जिंदा ने पुछया किवें, कहण लगी मेरे वाले कपड़े पा लो, तड़के नूं जिहड़ा पहरेदार आ उह बधाई हुंदा है, आ गागर लै लियो ते तड़के नूं तुसी निकल जाओ। महाराणी जिंदा ने उहदे फैसले नूं प्रवानगी दित्ती है। ओ पल आए ने, महाराणी जिंदा ने दासी वाले कपड़े पहने हैं, अपना सोना जो उहदे कोल बचिया होया सी, जो गहने सी ओ पहनाए ने अपनी दासी शामो नूं। ते हुण महाराणी जिंदा दासी दे रूप दे विच आ के गागर निकली है। इतिहास दे पल कहिंदे ने पहरेदार ने रोकिया है, कहण लगी मैं शामो दासी आ, पानी लैण चली है। उन्हें दरवाजा खोलिया, महाराणी जिंदा तेज कदमां दे नाल चिनार दे किले चो निकल के बेमंजले राहे, जिहदा कोई टिकाणा नहीं, जिहदा कोई राह दा पता नहीं, उस राहे हे इउं तुरी आ। Oh,
नाल तुरन लगी है। मंजिल का कोई पता नहीं, टिकाने का कोई पता नहीं, राह ने किधर नू जाना इहदा कोई पता नहीं। महाराणी जिंदा इस जंगली इलाके दे विच तिखे कदमी तुरदी हुई अगे वधण दी जतन कर रही है, कोशिश कर रही है। किन्ना मनुख महान है जिन्हें भटकणा दे विच भी तुरना नहीं छड्डिया। वो मनुख किन्ना महान है जिन्हें दुखां दीआं घड़ियां दे विच भी आस दे तत्तां नूं नहीं छड्डिया। वो मनुख किन्ना महान है जिन्हें अपने तन दे उत्ते दुख सहार के अपने कौमी काज की प्राप्ति लई जूझना नहीं छड्डिया। ते महाराणी जिंदा दे कदम अगे वध रहे ने। इत्थे जाके इतिहासकार दो रामां प्रगट करदे ने, कहिंदे उधरों अमृत वेला है। कुछ इतिहासकार कहिंदे ने कि इत्थे बेड़ी लगी हुई सी ते महाराणी जिंदा ने बेड़ी दे मलाह नूं आखिया कि मैं पार जाना है। वह कहण लगा अजे कोई होर नहीं आया, मैं तुहानूं कल्लिआं नूं पार नहीं ला सकदा। ते कुछ इतिहासकार कहिंदे ने पाणी दीआं छल्लां दे विच तर के महाराणी जिंदा ने इस पाणी दीआं लहरां नूं पार कीता। मैं इस बहस च नहीं पैणा चाहुंदा। महाराणी जिंदा ने उस दरिया तो पार दा किनारा कीता है। पत्थरां दे नाल सजोए हुए राह दे उत्ते ठोकरां लगदी हुई अगे वधण दा तुरन दा जतन कर रही है। इत्थों अगे जाके कहिंदे इक छोटा जिहा नगर आउंदा जंगल नूं चीर के जिहदा नां है फतेहगढ़। इस नगर दे विच महाराणी जिंदा रुकी है पर उन्हूं डर है, सरकार दीआं खुफिया एजेंसियां उन्हूं लभण लई तत्पर हो चुकियां होणगियां। इधरों अंग्रेजी हाकमां नूं पता लगा महाराणी जिंदा चनार दे किले चों निकल गई है। शामो दासी दे उत्ते सख्तियां होईयां ने। हुण पुलिस दीआं धारां महाराणी जिंदा नूं लभदियां फिरदियां ने। जंगल वेलियां दे विच छाणदे फिरदे ने खाक नूं के महाराणी जिंदा लभे। ते इधर महाराणी जिंदा अपने आप नूं लुकाउण दे यतन कर रही है। इस नगर तों गांह आ के आउंदा कहिंदे आजमगढ़ नां दा पिंड। ਇਹ ਪਹਾੜੀ ਪਿੰਡ ਹੈ ਆਜਮਗੜ੍ਹ। ਤੇ ਆਜਮਗੜ੍ਹ ਦੇ ਇੱਕ ਮੰਦਿਰ ਦੇ ਵਿੱਚ ਮਹਾਰਾਣੀ ਜਿੰਦਾ ਇੱਕ ਨੁੱਕਰੇ ਲੱਗੀ ਬੈਠੀ ਹੈ। ਮਹਾਰਾਣੀ ਜਿੰਦਾ ਨੂੰ ਨਹੀਂ ਪਤਾ ਉਹਦਾ ਟਿਕਾਣਾ ਕੀ ਹੈ, ਉਹਨੂੰ ਨਹੀਂ ਪਤਾ ਉਹਦੀ ਮੰਜ਼ਿਲ ਕਿੱਥੇ ਹੈ, ਉਹਨੂੰ ਨਹੀਂ ਪਤਾ ਉਹਦਾ ਰਾਹ ਕਿੱਥੇ ਹੈ। ਇਤਿਹਾਸ ਦੇ ਵਰਕੇ ਕਹਿੰਦੇ ਨੇ ਇੱਥੇ ਹੀ ਇੱਕ ਨੁੱਕਰੇ ਇੱਕ ਹੋਰ ਔਰਤ ਬੈਠੀ ਹੈ ਜਿਹੜੀ ਵਾਰ ਵਾਰ ਮਹਾਰਾਣੀ ਜਿੰਦਾ ਵੱਲ ਤੱਕਦੀ ਹੈ। ਜਦੋਂ ਮੂੰਹ ਹਨੇਰਾ ਹੋਇਆ ਉਹ ਔਰਤ ਹੌਲੇ ਦੇਣੇ ਮਹਾਰਾਣੀ ਜਿੰਦਾ ਦੇ ਕੋਲ ਪਹੁੰਚੀ। ਕਹਿਣ ਲੱਗੀ ਤੁਸੀਂ ਕੌਣ ਹੋ? ਮਹਾਰਾਣੀ ਜਿੰਦਾ ਨੇ ਆਖਿਆ ਮੈਂ ਪਰਦੇਸਣ ਆ, ਮੇਰਾ ਵਤਨ ਬੜੀ ਦੂਰ ਹੈ, ਮੰਜ਼ਿਲ ਮੇਰੀ ਕੋਈ ਨਹੀਂ, ਟਿਕਾਣਾ ਮੇਰਾ ਕੋਈ ਨਹੀਂ, ਪਰ ਆਪਣੇ ਰਾਹ ਤਲਾਸ਼ਣ ਦੇ ਯਤਨ ਕਰ ਰਹੀ ਹਾਂ। ਤੇ ਮਹਾਰਾਣੀ ਜਿੰਦਾ ਨੂੰ ਔਰਤ ਕਹਿੰਦੀ ਜਿਹੜਾ ਗੌਰ ਨਾਲ ਪਛਾਣੋ, ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਮਹਾਰਾਣੀ ਜਿੰਦਾ ਹੋ ਤੇ ਮੈਂ ਹਾਂ ਤੁਹਾਡੀ ਕਿਸੇ ਸਮੇਂ ਰਹਿ ਚੁੱਕੀ ਦਾਸੀ। ਤੁਹਾਡੀ ਗ੍ਰਿਫਤਾਰੀ ਤੋਂ ਬਾਅਦ ਹਾਕਮਾਂ ਨੇ ਮੇਰੇ ਉੱਤੇ ਬੜੀਆਂ ਤੰਗੀਆਂ ਤਰੁਛੀਆਂ ਕੀਤੀਆਂ, ਉੱਥੋਂ ਭੱਜ ਕੇ ਇੱਥੇ ਤੱਕ ਆਈਆਂ। ਕਹਿੰਦੇ ਦੁਖੀਏ ਨੂੰ ਜਦੋਂ ਸਹਾਰਾ ਮਿਲਦਾ ਹੈ ਉਹਦੇ ਲਈ ਤਿਣਕੇ ਦਾ ਸਹਾਰਾ ਹੀ ਬਹੁਤ ਹੁੰਦਾ ਹੈ ਡੁੱਬਦੇ ਲਈ। ਤੇ ਮਹਾਰਾਣੀ ਜਿੰਦਾ ਨੂੰ ਲੱਗਾ ਕਿ ਉਹਦੀ ਆਸ ਨੂੰ ਮੂਰ ਪੈ ਗਏ। ਉਹਨੇ ਆਪਣੀ ਦਾਸੀ ਨੂੰ ਆਖਿਆ ਚੰਗੇ ਭਾਗ ਨੇ ਮੇਰੇ ਤੂੰ ਮਿਲੀ ਹੈ, ਬੜੀ ਭੁੱਖ ਲੱਗੀ ਹੈ, ਜਾ ਕੁਝ ਮੰਗ ਕੇ ਲਿਆ। ਹੁਣ ਦਾਸੀ ਮੰਗਣ ਲਈ ਗਈ ਹੈ, ਜੋ ਮਿਲਿਆ ਲਿਆਂਦਾ ਛਕਿਆ ਹੈ। ਦੂਜਾ ਦਿਨ ਵੀ ਮੰਦਿਰ ਦੇ ਵਿੱਚ ਹੀ ਨਗਾਇਆ ਹੈ। ਦੂਜੇ ਦਿਨ ਦਾਸੀ ਨੂੰ ਅੰਤਾਂ ਦਾ ਬੁਖਾਰ ਹੋ ਗਿਆ ਹੈ, ਹੁਣ ਉਹਦੇ ਵਿੱਚ ਤੁਰਨ ਫਿਰਨ ਦੀ ਸਮਰੱਥਾ ਨਹੀਂ। ਤੇ ਹੁਣ ਉਹ ਕਹਿੰਦੀ ਮਹਾਰਾਣੀ ਮੈਂ ਮਾਫ਼ੀ ਚਾਹੁੰਦੀ ਹਾਂ, ਮੈਂ ਤੈਨੂੰ ਲਿਆ ਕੇ ਕੁਝ ਨਹੀਂ ਖਿਲਾ ਸਕਦੀ। ਮਹਾਰਾਣੀ ਜਿੰਦਾ ਕਹਿੰਦੀ ਮੈਂ ਲਿਆਵਾਂਗੀ, ਪਤਾ ਨਹੀਂ ਰਾਜਿਆਂ ਨੂੰ ਕਦੋਂ ਮੰਗਣਾ ਪੈ ਜਾਵੇ। ਇਹ ਅਕਾਲ ਪੁਰਖ ਪਰਮਾਤਮਾ ਜਾਣਦਾ ਹੈ, ਜਿਹੜੀ ਕਦੇ ਮੋਤੀਆਂ ਦੇ ਦਾਨ ਕਰਦੀ ਸੀ, ਜਿਹੜੀ ਕਦੇ ਹੀਰਿਆਂ ਦੇ ਦਾਨ ਕਰਦੀ ਸੀ, ਜਿਹਦਾ ਅੰਮ੍ਰਿਤ ਵੇਲਾ ਮੋਹਰਾਂ ਵੰਡਣਿਆਂ ਤੋਂ ਸ਼ੁਰੂ ਹੁੰਦਾ ਸੀ, ਅੱਜ ਉਹ ਮਹਾਰਾਣੀ ਹੱਥ ਦੇ ਵਿੱਚ ਠੂਠਾ ਭਰ ਕੇ ਆਜਮਗੜ੍ਹ ਦੀਆਂ ਗਲੀਆਂ 'ਚ ਮੰਗਦੀ ਹੈ। ਇੱਕ ਭੱਠੀ ਦੇ ਉੱਤੇ ਪਹੁੰਚੀ ਹੈ ਜਿੱਥੇ ਕੁੜੀਆਂ ਦਾਣੇ ਬਣਾਉਂਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਕੁੜੀ ਨੇ ਟਕੋਰ ਮਾਰ ਕੇ ਕਿਹਾ ਹੈ, ਕਹਿਣ ਲੱਗੀ ਮਾਈ
ਪਕਾਰਨ ਦੇ ਠੂਠੇ ਦੇ ਵਿੱਚ ਵੀ ਇੱਕ ਮੁੱਠ ਪਾ ਦੇ। ਮਹਾਰਾਣੀ ਜਿੰਦਰਾ ਦੀਆਂ ਆਂਦਰਾਂ ਚੀਰੀਆਂ ਗਈਆਂ, ਉਹਦੇ ਪੈਰਾਂ ਦੇ ਥੱਲਿਓ ਜ਼ਮੀਨ ਖਿਸਕੀ ਹੈ, ਜਿਵੇਂ ਆਜ਼ਮਗੜ ਦੀਆਂ ਗਲੀਆਂ ਦੇ ਵਿੱਚ ਠੂਠਾ ਫੜ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਤੇ ਸਾਡੀ ਸਿੱਖ ਰਾਜ ਦੀ ਸਰਪ੍ਰਸਤ ਮਹਾਰਾਣੀ ਜਿੰਦਾ ਮੰਗ ਰਹੀ ਹੈ। ਉਹਨਾਂ ਬੋਲਾਂ ਨੂੰ ਮੇਰੇ ਸਾਥੀ ਇੰਜ ਕਹਿੰਦੇ ਹੈ, ਉਹ ਤੇਰੀਆਂ ਨੂੰ ਦਾਬ
ਜਦੋਂ ਜ਼ਿੰਦਗੀ ਦੇ ਮਾਣ ਟੁੱਟਦੇ ਨੇ ਫਿਰ ਬੰਦੇ ਨੂੰ ਪਤਾ ਲੱਗਦਾ ਉਹਦੀ ਅਸਲੀਅਤ ਕੀ ਹੈ। ਜਦੋਂ ਜ਼ਿੰਦਗੀ ਦੇ ਗਮਾਨ ਟੁੱਟਦੇ ਨੇ ਫਿਰ ਬੰਦੇ ਨੂੰ ਇਲਮ ਹੁੰਦਾ ਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਉਹਦੇ ਪ੍ਰਤੀ ਰਜ਼ਾ ਕੀ ਹੈ। ਉਸ ਸਿਰਜਣਹਾਰ ਨੇ ਜਦੋਂ ਇਹ ਪਲ ਦਿਖਾਏ ਨੇ ਮਹਾਰਾਣੀ ਜਿੰਦਾ ਦੀਆਂ ਅੱਖਾਂ ਦੇ ਵਿੱਚੋਂ ਪਰਲ ਪਰਲ ਹੰਝੂ ਕਰੇ ਹੈ। ਉਹ ਮਹਾਰਾਣੀ ਜਿਹੜੀ ਭੁੱਖਿਆਂ ਨੂੰ ਰਜਾਉਂਦੀ ਸੀ ਅੱਜ ਆਪ ਟੁੱਕੜ ਮੰਗਣ ਲਈ ਆਜਮ ਕਰਦੀਆਂ ਗਲੀਆਂ ਦੇ ਵਿੱਚ ਮੰਗਦੀ ਫਿਰਦੀ ਹੈ। ਇਤਿਹਾਸ ਦੇ ਪਲ ਕਹਿੰਦੇ ਨੇ ਮਹਾਰਾਣੀ ਜਿੰਦਾ ਇੱਥੇ ਦੋ ਤਿੰਨ ਦਿਨ ਆਜਮ ਕਰਦੀਆਂ ਗਲੀਆਂ ਚ ਮੰਗ ਕੇ ਗੁਜ਼ਾਰਾ ਕਰਦੀ ਸੀ, ਕਿਉਂਕਿ ਸਰਕਾਰ ਦਾ ਡਰ ਸੀ ਕਿ ਸਰਕਾਰ ਕਿਤੇ ਗ੍ਰਿਫਤਾਰ ਨਾ ਕਰ ਲਵੇ। ਸੋ ਮਹਾਰਾਣੀ ਜਿੰਦਾ ਨੇ ਫੈਸਲਾ ਕੀਤਾ ਹੈ ਇੱਥੋਂ ਨਿਕਲਣ ਦਾ। ਹੁਣ ਮਹਾਰਾਣੀ ਜਿੰਦਾ ਤੁਰੀ ਹੈ। ਇਤਿਹਾਸ ਦੇ ਵਰਕੇ ਕਹਿੰਦੇ ਨੇ ਪਹਾੜ ਦੀਆਂ ਬਰਫੀਲੀਆਂ ਹਵਾਵਾਂ ਨੇ ਮਹਾਰਾਣੀ ਜਿੰਦਾ ਨੂੰ ਅਸਲੋਂ ਝਝੋੜ ਕੇ ਰੱਖ ਦਿੱਤਾ ਹੈ। ਸ਼ੂਕ ਦੇ ਦਰਖਤਾਂ ਨੇ ਮਹਾਰਾਣੀ ਜਿੰਦਾ ਦੀ ਆਸ ਨੂੰ ਬੁੱਝਣ ਵੱਲ ਪ੍ਰੇਰਿਤ ਕੀਤਾ ਹੈ, ਪਰ ਇੱਕੋ ਦੇ ਕਦਮ ਸੀ ਜਿਨ੍ਹਾਂ ਨੇ ਤੁਰਨਾ ਨਹੀਂ ਛੱਡਿਆ, ਇੱਕੋ ਦੀ ਹਿੰਮਤ ਸੀ ਜਿਹਨੇ ਅਜੇ ਤੱਕ ਹਾਰ ਨਹੀਂ ਮੰਨੀ। ਇਤਿਹਾਸ ਕਹਿੰਦਾ ਹੈ ਮਹਾਰਾਣੀ ਜਿੰਦਾ ਪਹਾੜ ਦੀਆਂ ਇਸ ਠੰਡੀਆਂ ਹਵਾਵਾਂ ਦੇ ਵਿੱਚ ਗੋਲਛੀ ਦੀ ਹਾਲਤ ਚ ਗਈ। ਉਹਦੇ ਨਾਲ ਉਹਦੀ ਉਦਾਸੀ ਹੈ ਜਿਹੜੀ ਮਿਲੀ ਹੈ। ਹੁਣ ਉਹਨੇ ਕਿਹਾ ਮਹਾਰਾਣੀ ਉਹ ਗੁਫਾ ਦੇ ਵਿੱਚ ਮੱਧਮ ਜਿਹੀ ਲਾਈਟ ਹੁੰਦੀ ਹੈ, ਪਹਾੜ ਜਿੱਥੇ ਸ਼ੇਰ ਗੂੰਜਦੇ ਨੇ ਬੋਲਦੇ ਨੇ, ਉਹਨਾਂ ਦੀ ਕੂਕ ਉਹਨਾਂ ਦੀ ਵਰਕ ਉਹਨਾਂ ਦੀ ਗਰਜ ਵੱਖਰੀ ਹੈ, ਜਿੱਥੇ ਆਵਾਜ਼ਾਂ ਦਾ ਰਲਵਾਂ ਮਿਲਵਾਂ ਸ਼ੋਰ ਹੈ, ਜਿੱਥੇ ਪੰਛੀਆਂ ਦੀ ਰਾਤ ਦੇ ਸਮੇਂ ਚੁੱਪ ਹੈ ਤੇ ਉਸ ਚੁੱਪ ਨੂੰ ਤੋੜਦੀਆਂ ਨੇ ਖੂੰਖਾਰ ਆਵਾਜ਼ਾਂ, ਤੇ ਮਹਾਰਾਣੀ ਜਿੰਦਾ ਦੇ ਕੋਲ ਹੁਣ ਕੋਈ ਬਦਲ ਨਹੀਂ ਹੈਗਾ, ਉਹ ਆਪਣੇ ਕਦਮਾਂ ਨੂੰ ਉਸ ਗੁਫਾ ਵੱਲ ਨੂੰ ਵਧਾ ਰਹੀ ਹੈ। ਪਹੁੰਚੀ ਹੈ ਉਸ ਗੁਫਾ ਦੇ ਵਿੱਚ। ਇਸ ਗੁਫਾ ਚ ਕੌਣ ਹੈ? ਇਸ ਗੁਫਾ ਦੇ ਵਿੱਚ ਇੱਕ ਪ੍ਰਤਾਪ ਨਾਂ ਦਾ ਸਾਧੂ ਰਹਿੰਦਾ ਹੈ। ਉਹਨੇ ਪ੍ਰਦੇਸ਼ਣਾ ਜਾਣ ਕੇ ਇਹਨਾਂ ਨੂੰ ਕੁਝ ਖਾਣ ਨੂੰ ਦਿੱਤਾ, ਪਰ ਮਹਾਰਾਣੀ ਜਿੰਦਾ ਦੇ ਵਿੱਚ ਅਸਲੋਂ ਸੰਤਿਆ ਨਾ ਬਚੀ। ਪੈਰਾਂ ਚ ਛਾਲੇ ਨੇ, ਪਹਿਨਿਆ ਹੋਇਆ ਲਿਬਾਸ ਲੀਰਾ ਲੀਰਾ ਹੋਇਆ ਹੈ। ਉਹ ਜਿਹੜੀ ਮਹਾਰਾਣੀ ਸੀ ਅੱਜ ਮਗਧਿਆਂ ਦੇ ਨਾਲੋਂ ਵੀ ਭੈੜੀ ਹੋਈ ਹੈ। ਤੇ ਹੁਣ ਪ੍ਰਤਾਪ ਨੇ ਰਾਤ ਨੂੰ ਇਹਨਾਂ ਦੀ ਦਾਸਤਾਨ ਪੁੱਛੀ ਹੈ। ਪਹਿਲਾਂ ਤੇ ਜਗੀਆਂ ਇਹਨਾਂ ਨੇ ਦੱਸਿਆ ਨਹੀਂ, ਫਿਰ ਇਹਨਾਂ ਨੇ ਦੱਸਿਆ ਕਿ ਪੰਜਾਬ ਤੋਂ ਨੇ। ਉਹ ਜਿਹੜਾ ਸੰਤ ਹੈ, ਮੋਹਰੇ ਸਾਧੂ ਹੈ, ਫਕੀਰ ਹੈ, ਉਹਦੀ ਬੋਲੀ ਵੀ ਪੰਜਾਬੀ ਹੈ। ਉਹਨੇ ਕਿਹਾ ਮੈਂ ਵੀ ਪੰਜਾਬ ਤੋਂ ਹਾਂ। ਤੁਸੀਂ ਵੀ ਪੰਜਾਬ ਤੋਂ ਹੈ? ਕੌਣ ਹੋ ਤੁਸੀਂ? ਉਹਨੇ ਦੱਸਿਆ ਮੈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੇ ਵਿੱਚ ਸਿਪਾਹੀ ਹੁੰਦਾ ਸੀ। ਜਦੋਂ ਕਤਲੋ ਗਾਰਤ ਨੂੰ ਦੇਖਿਆ ਤੇ ਮੇਰਾ ਮਨ ਪੀੜ ਦੇ ਨਾਲ ਤੜਪ ਉੱਠਿਆ। ਪਰਿਵਾਰ ਦੇ ਵਿੱਚ ਕੋਈ ਬਾਕੀ ਨਹੀਂ ਸੀ, ਇਸ ਕਰਕੇ ਇੱਥੇ ਜ਼ਿੰਦਗੀ ਬਸਰ ਕਰਨ ਲਈ, ਉਸ ਪਰਮਾਤਮਾ ਦੀ ਆਰਾਧਨਾ ਕਰਨ ਲਈ ਇੱਧਰ ਆ ਨਿਕਲਿਆ। ਤੇ ਹੁਣ ਮਹਾਰਾਣੀ ਜਿੰਦਾ ਨੇ ਦੱਸਿਆ ਵੀ ਮੈਂ ਮਹਾਰਾਣੀ ਜਿੰਦਾ ਹੈ। ਉਸ ਪ੍ਰਤਾਪ ਨਾਂ ਦੇ ਫਕੀਰ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਗਿਰੇ ਨੇ। ਕਹਿਣ ਲੱਗਾ ਮੇਰੀ ਮਹਾਰਾਣੀ ਦੀ ਇਹੋ ਜਿਹੀ ਹਾਲਤ ਮੈਂ ਸੋਚ ਨਹੀਂ ਸੀ ਸਕਦਾ, ਸਾਡੀ ਕੌਮ ਲਈ ਇਹੋ ਜਿਹੀਆਂ ਘੜੀਆਂ ਵੀ ਆਉਣਗੀਆਂ। ਐ ਸਿੱਖੋ, ਐ ਸਿੱਖ ਕੌਮ ਦੇ ਉਹ ਵਾਰਸੋ, ਦੇਖ ਲਓ ਕਿੰਨੇ ਦਰਦ ਹੰਡਾਏ ਨੇ ਆਪਾਂ, ਪਰ ਆਪਾਂ ਸਬਕ ਨਹੀਂ ਸਿੱਖਿਆ। ਕਹਿੰਦੇ ਇੱਕ ਜਿਹੜਾ ਹਿੰਦੂ ਹੈ ਉਹ 100 ਸਾਲ ਪਹਿਲਾਂ ਸੋਚਦਾ ਹੈ ਭਈ 100 ਸਾਲ ਵੱਲ ਜਿਹੜੀਆਂ ਸਥਿਤੀਆਂ ਜੇ ਆ ਜਾਣ ਤੇ ਮੈਂ ਕੀ ਕਰਨਾ ਹੈ। ਇੱਕ ਜਿਹੜਾ ਮੁਸਲਮਾਨ ਹੈ ਉਹ ਸਿਰ ਪਈ ਤੇ ਸੋਚਦਾ ਹੈ ਜਦੋਂ ਆਣ ਕੇ ਖੜ ਗਈ ਭਈ ਹੁਣ ਮੈਂ ਕੀ ਕਰਨਾ ਹੈ। ਤੇ ਸਿੱਖਾਂ ਦੇ ਬਾਰੇ ਇਤਿਹਾਸਕਾਰ ਲਿਖਦੇ ਨੇ ਕਿ ਸਿੱਖ ਇਹੋ ਜਿਹੀ ਕੌਮ ਹੈ ਜਿਹੜੀ 100 ਸਾਲ ਲੰਘਣ ਤੋਂ ਬਾਅਦ ਸੋਚਦੀ ਹੈ ਅਸੀਂ ਉੱਥੇ ਕੀ ਕਰਨਾ ਸੀ ਤਾਂ ਕੀ ਕਰੇ। ਇਹ ਸਾਡੀ ਬਦਕਿਸਮਤੀ ਹੈ, ਸਾਨੂੰ ਬਣਾਇਆ ਤਾਂ ਸ਼ੇਰ ਸੀ ਪਰ ਅਸੀਂ ਬਣ ਗਏ ਭੇਡਾਂ। ਇਹ ਸਾਡੀ ਬਦਕਿਸਮਤੀ ਹੈ। ਭੇਡ ਜਿੱਧਰ ਨੂੰ ਇੱਕ ਜਾਂਦੀ ਉਹਦੇ ਮਗਰ ਵੱਗ ਜਾਂਦਾ ਹੈ। ਇਹ ਭੇਡਾਂ ਦੀ ਪਹਿਚਾਣ ਆ, ਤੇ ਸ਼ੇਰ ਕਿਸੇ ਦਾ ਸੰਗ ਨਹੀਂ ਭਾਲਦਾ। ਸ਼ੇਰ ਆਪਣੀ ਸੋਚ ਦੇ ਨਾਲ ਤੁਰਦਾ ਤੇ ਆਪਣੇ ਕਦਮਾਂ ਲਈ ਰਾਹ ਲੱਭਦਾ ਹੈ ਤੇ ਆਪਣੇ ਸ਼ਿਕਾਰ ਨੂੰ ਭਾਲਦਾ ਹੈ। ਤੇ ਸ਼ੇਰਾਂ ਦੀ ਕੌਮ ਜਦੋਂ ਭੇਡਾਂ ਦੀ ਕੌਮ ਬਣ ਜਾਵੇ ਤੇ ਇੱਡੂ ਵੱਡੀ ਕੌਮ ਲਈ ਬਦਕਿਸਮਤੀ ਹੋਰ ਕੀ ਹੋ ਸਕਦੀ ਹੈ। ਜਿਹੜਾ ਗੁਰੂ ਨੇ ਰਾਹ ਦੱਸਿਆ ਸੀ ਉਹ ਤੋਂ ਭਟਕ ਗਿਆ।
जिहड़ी गुरु ने विरासत की पहचान लई सानू निशानियां दसियां सी उह तों भटक गए। असी अमृत तों भटक गए, असी शहादतां तों भटक गए, भटकदे भटकदे असी सिक्खी तों भटक गए। ते अज समां इह आ गया है भई असी मनुख होण तों वी भटकदे जा रहे हैं। ते महाराणी जिंदा जो तक प्रताप ने कह लगा मैं थोड़ी होर मदद कुछ नहीं कर सकता, हाँ जे तुसी चाहो तो मैं थानू नेपाल दे राह तक पहुंचा सकता है, इस राह नू क्लीयर करके नेपाल दे हद तक किसी तरीके ना पहुंचा सकता है। महाराणी जिंदा ने कहा तेरा बहुत बड़ा एहसान होगा। और महाराणी जिंदा नू गोली नू लैके तुरिया, दूसरे दिन यह प्रताप नां दा साधु इहदे कोल जड़ी बूटियां महाराणी जिंदा नू दित्तियां ने तंदुरुस्ती लई, क्योंकि इहनू पहचान सी उत्थे दी। ते हुण महाराणी पहुंची है किथे, नेपाल दी धरती ते राणा जंग बहादुर दे दरबार दे विच। उत्थे जाके उहने वास्ता पाया है, असीं वी शर्मा लैने आ, इंग्लैंड दी धरती इत्थे बहुत सारिआं ने शर्म लई आ, पोलिटिकल स्टेज जिहनू कहिंदे आ। उन्होंने दसिया पंजाब दे विच हकूमत साडे ते जुल्म करदी है, जां असीं उत्थे साडी जान नू खतरा है। इसे तरह वख वख मुल्कां दे लोग आके शरण लैंदे ने, उह पोलिटिकल आधार ते स्टे मंगदे ने। इसे तरह महाराणी जिंदा ने भी राणा जंग बहादुर की कचहरी दे विच अज अपने अपने पनाह मंगी है। महाराजा राणा जंग बहादुर ने नेपाल की धरती ते महाराणी जिंदा नू पनाह दिती है, एक सोहना महल दिता गया है, 20,000 रुपया उसनू महीना पेंशन दिती गई है। इतिहास दे वरके कहिंदे ने हुण महाराणी जिंदा उहने पेंशनां नू की करना सी, उहने महिलां नू की करना सी, उहदी तार अपने पुत दे विच खड़कदी सी। इधर की होया है, अंग्रेजी हकूमत ने हौली हौली अपने रंग बदलने शुरू कीते ने। उहने महाराजा दलीप सिंह नू भड़काया है महाराणी जिंदा दे खिलाफ, ते उहनू ईसाई भाईचारे दे विच समेल कर ले, ईसाइयां दे विच रखना शुरू कीता है। हौली हौली जिवें रंग चढ़ता जाता है, महाराजा दलीप सिंह ते रंग चढ़ता गया। फिर उन्हों पढ़ाई दे बहाने इंग्लैंड लिया गया, इत्थे उन्हों उत्थे रखिया गया जिथे ईसाइयां दा सब तो वड्डा केंद्र है। बार बार उहदे ते चोट हो रही है, लोहा गर्म सी, किन्नियां चोटां सहारदा, वार बार उहदे ते चोट कीती गई। हुण महाराजा दलीप सिंह असलों अपनी मां नूं नफरत करन लग पिया है। उन्हों दसिया गया तेरी मां तेरी हितैषी नहीं सी, अंग्रेज तेरे खास मित्र ने 9 साल की उम्र च छड्या है। इधर महाराणी जिंदा इधर पुत्र जवान हो गया है, उहदी उम्र हो गई है 21 साल की। इधर महाराणी जिंदा दे दर्दां दीआं घड़ियां जिहड़ियां वधदीआं वधदीआं, अखां राहीं नीर चोंदा चोंदा अपने पुत दी उम्मीद धुंधली हुंदी हुंदी उहदीआं अखां दी लैट जांदी रही। महाराणी जिंदा नेपाल दी धरती ते अन्नी हो गई है। महाराणी जिंदा नेपाल दी धरती ते अन्नी हो गई है। वक्त दीआं घड़ियां बीतदीआं जा रहीआं ने। हुण आ गया समां किहड़ा, सन 1861 दा। मां महाराणी जिंदा दीआं अरदासां दे बोल अकाल पुरख परमात्मा दे दर ते प्रमाण चढ़े ने। अंग्रेजी हकूमत ने फैसला लिया है महाराणी जिंदा नूं ते उहदे पुत्र दलीप सिंह नूं मिलाउण दा। इधर अंग्रेजी हकूमत समुद्री जहाज राही कलकत्ता लैके पहुंची है महाराजा दलीप सिंह नूं। उधर महाराणी जिंदा नूं लियांदा गया नेपाल तों। हुण नेपाल दे राजे ने कहा, महाराणी अजे सोच रहा है जे तया जिथों कदम पटिया तो ना तो तेनों मुड़के महल मिलना ते ना पेंशन मिलनी है। इत्थे जाके इतिहासकार कहिंदे शायद अंग्रेजां दे दबाव सी। महाराणी ने ना पेंशनां नूं ठकराया, ना महिलां नूं ठकराया, कहिंदी कोई तड़फ है अपने पुत नूं मिलण दी। ढाडी कला दा सरमोर हीरा स्वर्गवासी शहर बाबा बोड सोहण सिंह सीतल लिखदा है, कहिंदा पुत्रा वालियो जग दा पुत मेवा, ओए हुंदे मापिया दी जिंद ते जान पुत्र, ओ पुत्र परा ते उड़दी फिरे दुनिया, ओए हुंदे मापिया दे नैण पराण पुत्र, ओ पुत्रा बाज ना जग ते सोण मापे, हुंदे मापिया दी आन ते शान पुत्र, बुढ़े मापिया दी हुंदे ने डगोरी सीतला ते पिछो गया दे हुंदे निशान पुत्र।
ਤੇ ਮਾਂ ਨੇ ਫੈਸਲਾ ਕੀਤਾ ਆਪਣੇ ਪੁੱਤ ਨੂੰ ਮਿਲਣ ਦਾ। ਹੁਣ ਕਾਲੇ ਕਦਮੀ ਤੁਰਿਆ ਹੈ ਕਾਫਲਾ, ਮਹਾਰਾਣੀ ਜਿੰਦਾ ਨੂੰ ਇੱਕ ਪਾਲਕੀ ਚ ਬਹਾ ਕੇ ਲਿਆਇਆ ਜਾ ਰਿਹਾ ਨੇਪਾਲ ਤੋਂ। ਤੇ ਜਿੱਥੇ ਕਿਤੇ ਕਾਫਲਾ ਰੁਕਦਾ ਤੇ ਮਹਾਰਾਣੀ ਜਿੰਦਾ ਨੂੰ ਲੱਗਦਾ ਵੀ ਦੇਰ ਕਰ ਲੈਂਦੀ, ਰਾਤ ਪੈਂਦੀ ਹੈ ਪਰ ਉਹਨੂੰ ਪਤਾ ਨੀ ਰਾਤ ਪੈ ਗਈ। ਉਹਨੂੰ ਦੱਸਦੇ ਨੇ ਰਾਤ ਪੈ ਗਈ ਹੈ, ਮਹਾਰਾਣੀ ਰੁਕਣਾ ਹੈ। ਉਹ ਚਾਹੁੰਦੀ ਹੈ ਵੀ ਰਾਤ ਪਵੇ ਨਾ, ਉਹਨਾਂ ਚਿਰ ਰਾਤ ਨਾ ਪਵੇ ਜਿੰਨਾ ਚਿਰ ਮੇਰਾ ਪੁੱਤ ਮੇਰੇ ਸਾਹਮਣੇ ਨਾ ਹੋਵੇ ਤੇ ਮੈਂ ਆਪਣੇ ਪੁੱਤ ਨੂੰ ਆਪਣੇ ਨਾਲ ਹੱਥਾਂ ਦੇ ਨਾਲ ਨਿਹਾਰ ਨਾ ਲਵਾਂ। ਤੇ ਹੁਣ ਮਹਾਰਾਣੀ ਜਿੰਦਾ ਕਲਕੱਤਾ ਦੀ ਧਰਤੀ ਤੇ ਪਹੁੰਚੀ ਹੈ। ਉਹਨੂੰ ਇੱਕ ਤਾਂ ਠਹਿਰਾਇਆ ਗਿਆ ਰੈਸਟ ਹਾਊਸ ਦੇ ਵਿੱਚ, ਉੱਧਰ ਦੂਸਰਾ ਦਿਨ ਹੋਇਆ। ਹੁਣ ਮਹਾਰਾਣੀ ਜਿੰਦਾ ਨੇ ਕਿਹਾ ਮੈਨੂੰ ਮੇਰੇ ਪੁੱਤਰ ਨਾਲ ਬੁਲਾਓ। ਅੰਗਰੇਜ਼ੀ ਹਾਕਮਾਂ ਨੇ ਕਿਹਾ ਮਹਾਰਾਣੀ ਜਿੰਦਾ ਤੇਰਾ ਪੁੱਤਰ ਆ ਰਿਹਾ ਹੈ। ਅਜੇ ਮੂੰਹ ਚੋਂ ਇਹ ਸ਼ਬਦ ਨਿਕਲੇ ਮਹਾਰਾਣੀ ਕਾਲੇ ਕਦਮੀ ਤੁਰੀ ਹੈ, ਇਤਿਹਾਸ ਦੇ ਵਰਕੇ ਲਿਖਦੇ ਨੇ ਠੋਕਰ ਲੱਗੀ ਹੈ ਡਿੱਗ ਪਈ ਹੈ। ਉਹਨੂੰ ਚੁੱਕਿਆ ਗਿਆ ਹੈ, ਕਹਿਣ ਲੱਗੇ ਇੰਨੀ ਕਾਲੀ ਨਾ ਕਰ, ਤੇਰਾ ਪੁੱਤਰ ਆ ਰਿਹਾ ਹੈ, ਤੇਰਾ ਪੁੱਤਰ ਆ ਰਿਹਾ ਹੈ। ਮਹਾਰਾਣੀ ਜਿੰਦਾ ਕਹਿੰਦੀ ਛੇਤੀ ਲਿਆਓ। ਇੱਧਰ ਮਹਾਰਾਜਾ ਦਲੀਪ ਸਿੰਘ ਨੂੰ ਲਿਆਂਦਾ ਗਿਆ ਹੈ। ਮਾਂ ਨੂੰ ਕਿਹਾ ਗਿਆ ਤੇਰਾ ਪੁੱਤਰ ਤੇਰੇ ਸਾਹਮਣੇ ਖੜਾ ਹੈ। ਮਹਾਰਾਜਾ ਦਲੀਪ ਸਿੰਘ ਨੇ ਆਪਣੀ ਮਾਂ ਦੇ ਚਰਨਾਂ ਨੂੰ ਹੱਥ ਲਾਇਆ ਹੈ, ਉਹਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਈ ਹੈ। ਮਾਂ ਨੂੰ ਇੱਕ ਠੰਡਕ ਮਹਿਸੂਸ ਹੋਈ ਹੈ, ਉਹਨੇ ਚੱਕ ਕੇ ਆਪਣੇ ਪੁੱਤ ਨੂੰ ਛਾਤੀ ਦੇ ਨਾਲ ਲਾਇਆ ਹੈ, ਉਹਨੂੰ ਅਸੀਸਾਂ ਦਿੱਤੀਆਂ। ਜਦੋਂ ਮਾਂ ਨੇ ਆਪਣੇ ਪੁੱਤ ਦੀ ਕੰਡ ਤੇ ਹੱਥ ਫੇਰਿਆ ਹੈ ਤੇ ਫਿਰਦਾ ਫਿਰਦਾ ਹੱਥ ਮਹਾਰਾਣੀ ਜਿੰਦਾ ਦਾ ਆਪਣੇ ਪੁੱਤਰ ਦੇ ਸਿਰ ਤੇ ਗਿਆ ਹੈ ਤੇ ਮਹਾਰਾਣੀ ਗਛ ਖਾ ਕੇ ਡਿੱਗ ਪਈ। ਕਹਿਣ ਲੱਗੀ ਹਾਕਮੋ ਮੈਂ ਅੱਖਾਂ ਤੋਂ ਅੰਨੀ ਹੋਈ ਹਾਂ, ਮੇਰੀ ਸੁਰਤ ਅਜੇ ਅੰਨੀ ਨਹੀਂ ਹੋਈ, ਇਹ ਮੇਰਾ ਪੁੱਤ ਦਲੀਪ ਨਹੀਂ ਗਿਆ। ਕਹਿਣ ਲੱਗੇ ਮਹਾਰਾਣੀ ਇਹ ਤੇਰਾ ਪੁੱਤ ਦਲੀਪ ਹੈ। ਕਹਿਣ ਲੱਗੀ ਹਾਕਮੋ ਤੁਸੀਂ ਫਿਰ ਮੇਰੇ ਨਾਲ ਦਗਾ ਕਰ ਰਹੇ ਹੋ, ਮੇਰਾ ਪੁੱਤਰ ਦਲੀਪ ਨਹੀਂ, ਤੁਹਾਨੂੰ ਮੇਰੀ ਹਾ ਪੈਣੀ ਹੈ। ਕਹਿਣ ਲੱਗੇ ਮਹਾਰਾਣੀ ਤੂੰ ਭੁਲੇਖੇ ਚ, ਤੇਰਾ ਪੁੱਤਰ ਦਲੀਪ ਹੈ। ਇੱਧਰ ਦਲੀਪ ਕਹਿੰਦਾ ਮਾਂ ਮੈਂ ਤੇਰਾ ਦਲੀਪ ਹਾਂ। ਮਹਾਰਾਣੀ ਕਹਿਣ ਲੱਗੀ ਹੈ ਤੂੰ ਮੇਰਾ ਦਲੀਪ ਨਹੀਂ ਹੋ ਸਕਦਾ, ਕਿਉਂਕਿ ਮੈਂ ਤੈਨੂੰ 9 ਸਾਲ ਦੇ ਨੂੰ ਛੱਡਿਆ ਸੀ, ਮੈਂ ਆਪਣੇ ਸੁਪਨਿਆਂ ਦੇ ਵਿੱਚ ਤੈਨੂੰ ਜਵਾਨੀ ਵੱਲ ਨੂੰ ਵਾਧੇ ਨੂੰ ਤੱਕਿਆ ਹੈ, ਮੈਂ ਤੇਰੇ ਮੂੰਹ ਦੇ ਉੱਤੇ ਦਾੜੀ ਤੇ ਮਸ਼ਹਿਰੇ ਫੁੱਟਦੇ ਤੱਕੇ ਨੇ, ਮੈਂ ਤੇਰੇ ਕੇਸਾਂ ਨੂੰ ਵਾਧਿਆਂ ਤੱਕਿਆ ਹੈ, ਮੈਂ ਤੈਨੂੰ ਆਪਣੇ ਸੁਪਨਿਆਂ ਦੇ ਵਿੱਚ ਦਸਤਾਰ ਸਜਾਉਂਦਿਆਂ ਤੱਕਿਆ ਹੈ, ਅੱਜ ਮੈਂ ਤੇਰੇ ਸਿਰ ਤੇ ਹੱਥ ਫੇਰਿਆ, ਜਿਹੋ ਜਿਹਾ ਮੈਂ ਆਪਣੇ ਸੁਪਨਿਆਂ ਚ ਆਪਣੇ ਪੁੱਤ ਨੂੰ ਤੱਕਿਆ ਸੀ ਉਹੋ ਜਿਹਾ ਤਾਂ ਤੂੰ ਹੈ ਹੀ ਨਹੀਂ, ਇਸ ਕਰਕੇ ਤੂੰ ਮੇਰਾ ਦਲੀਪ ਨਹੀਂ। ਤੇ ਅੱਜ ਸੋਚੋ ਵੀ ਅਸੀਂ ਕਿੱਥੇ ਖੜੇ ਹਾਂ, ਸੋਚੋ ਅੱਜ ਅਸੀਂ ਕਿੱਥੇ ਖੜੇ ਹਾਂ। ਕਲਗੀਧਰ ਪਾਤਸ਼ਾਹ ਨੇ ਜਿਹੜਾ ਸੁਪਨਾ ਲਿਆ ਸੀ ਸਾਡੇ ਪ੍ਰਤੀ, ਕੀ ਅਸੀਂ ਉਸ ਸੁਪਨੇ ਤੇ ਕਾਇਮ ਰਹਿ ਸਕੇ ਹਾਂ? ਤੇ ਕਹਿੰਦੇ ਅਸੀਂ ਕਲਗੀਧਰ ਦੇ ਪੁੱਤ ਆ, ਕੀ ਅਸੀਂ ਕਲਗੀਧਰ ਦੇ ਪੁੱਤ ਹਾਂ? ਜਿੱਦਾਂ ਮਹਾਰਾਣੀ ਜਿੰਦਾ ਨੇ ਨਕਾਰ ਦਿੱਤਾ ਕਲਕੱਤੇ ਦੀ ਧਰਤੀ ਤੇ, ਯਾਦ ਰੱਖਿਓ ਜਿਹੜੇ ਗੁਰੂ ਤੋਂ ਬੇਮੁੱਖ ਨੇ ਇੱਕ ਦਿਨ ਗੁਰੂ ਉਹਨਾਂ ਨੂੰ ਨਕਾਰ ਦੇਵੇਗਾ। ਅਜੇ ਵੀ ਸਮਾਂ ਹੈ, ਗੁਰੂ ਦੇ ਚਰਨਾਂ ਚ ਆਓ ਤੇ ਖੰਡੇ ਬਾਬੇ ਦਾ ਅੰਮ੍ਰਿਤ ਛੱਕ ਕੇ ਉਹਦੇ ਪੁੱਤਰਾਂ ਦੇ ਡੁੱਲੇ ਖੂਨ ਨੂੰ ਅਜਾਈ ਨਾ ਜਾਣ ਦਿਓ, ਉਸ ਖੂਨ ਦਾ ਸਤਿਕਾਰ ਕਰੋ, ਕਿਉਂਕਿ ਤੁਹਾਡੀ ਦਸਤਾਰ ਦੀ ਕੈਮੀ ਲਈ ਉਡਲਿਆ ਖੂਨ ਹੈ। ਤੇ ਮਹਾਰਾਣੀ ਜਿੰਦਾ ਦੇ ਅੰਦਰੋਂ ਇੱਕ ਤਾਰ ਨਿਕਲੀ ਹੈ, ਕਹਿਣ ਲੱਗੀ ਸਾਡੇ ਕੋਲੋਂ ਪੰਜਾਬ ਦਾ ਰਾਜ ਤੇ ਖੁੱਸਿਆ ਸੀ, ਓਏ ਅੱਜ ਬਾਬੇ ਨਾਨਕ ਦੀ ਸਿੱਖੀ ਵੀ ਖੁੱਸ ਗਈ, ਜਿਵੇਂ ਦਰਦਾਂ ਭਰੇ ਬੋਲ ਮਹਾਰਾਣੀ ਦੇ ਕਲਕੱਤੇ ਦੀ ਧਰਤੀ ਤੇ ਗੂੰਜੇ ਉਹਨਾਂ ਬੋਲਾਂ ਨੂੰ ਮੇਰੇ ਸਾਥੀ ਇੰਜ ਕਹਿੰਦੇ। ਸਾਡਾ ਹੀ ਨਾ ਖੋਲਿਆ ਸੀ, ਸਾਨੂੰ ਖੋਲਿਆ ਅੱਜ ਸਰਦਾਰੀਆਂ ਨੇ।
ਅਸੀਂ ਜਿੱਤ ਕੇ ਬਾਜ਼ੀਆਂ ਹਾਰ ਚੱਲੇ ਤਾਂ ਘਾਟੇ ਤੇ ਲਾਏ ਜੋ ਵਾਰੀਆਂ ਨੇ ਘੜੀਆਂ ਨੂੰ ਅੰਕਿਤ ਕੀਤਾ ਹੈ। ਦਲੀਪ ਰੋਇਆ ਰੱਜ ਕੇ ਕਹਿਣ ਲੱਗਾ ਮਾਂ ਜੇ ਜ਼ਿੰਦਗੀ ਨੇ ਸਮਾਂ ਦਿੱਤਾ ਹੈ ਰਾਜ ਤਖਤ ਖੜਿਆ ਹਾਸਲ ਕਰ ਸਕਾਂ ਕਿ ਨਾ ਕਰ ਸਕਾਂ, ਜੇ ਪਰਮਾਤਮਾ ਨੇ ਪਲ ਬਖਸ਼ੇ ਤੇ ਮਾਂ ਮੈਂ ਤੈਨੂੰ ਤੇਰਾ ਦਲੀਪ ਬਣ ਕੇ ਮਿਲਾਂਗਾ। ਤੂੰ ਮੇਰੇ ਨਾਲ ਇੰਗਲੈਂਡ ਦੀ ਧਰਤੀ ਤੇ ਨਹੀਂ ਚੱਲਣਾ, ਆਪਾਂ ਇੱਥੇ ਰਹਿਣਾ ਕਲਕੱਤੇ ਦੇ ਵਿੱਚ। ਹੁਣ ਉਹਨੇ ਆਪਣੇ ਮਨ ਦੀ ਗੱਲ ਅੰਗਰੇਜ਼ੀ ਹਾਕਮਾਂ ਦੇ ਅੱਗੇ ਰੱਖੀ ਹੈ। ਕਹਿਣ ਲੱਗਾ ਪੰਜਾਬ ਨਾ ਸਹੀ, ਸਾਨੂੰ ਮਾਂ ਪੁੱਤ ਨੂੰ ਕਲਕੱਤੇ ਦੀ ਧਰਤੀ ਤੇ ਰਹਿਣ ਦੀ ਆਗਿਆ ਦਿੱਤੀ ਜਾਵੇ। ਅੰਗਰੇਜ਼ੀ ਹਾਕਮਾਂ ਨੂੰ ਬੁੱਢੀ ਅਤਿਅੰਨੀ ਹੋਈ ਮਾਂ ਤੋਂ ਡਰ ਆਇਆ ਹੈ, ਕਿਉਂਕਿ ਉੱਥੇ ਕਹਿੰਦੇ ਜਿੱਥੇ ਮਹਾਰਾਣੀ ਜਿੰਦਾ ਠਹਿਰੀ ਹੋਈ ਸੀ ਉੱਥੋਂ ਸਿੱਖ ਫੌਜਾਂ ਦਾ ਕਾਫਲਾ ਜਿਹੜਾ ਅੰਗਰੇਜ਼ੀ ਹਕੂਮਤ ਦੇ ਝੰਡੇ ਥੱਲੇ ਵਿਚਰ ਰਿਹਾ ਸੀ ਲੰਘ ਰਿਹਾ ਸੀ ਕਲਕੱਤੇ ਚੋਂ। ਜਦੋਂ ਉਹਨਾਂ ਨੂੰ ਪਤਾ ਲੱਗਾ ਇੱਥੇ ਮਹਾਰਾਣੀ ਜਿੰਦਾ ਠਹਿਰੀ ਹੋਈ ਹੈ ਤੇ ਉਹ ਕਾਫਲੇ ਦੇ ਵਿੱਚੋਂ ਸਿਪਾਹੀਆਂ ਨੇ ਜਿੱਦ ਕੀਤੀ ਆਪਣੇ ਕਮਾਂਡਰ ਦੇ ਅੱਗੇ ਵੀ ਅਸੀਂ ਮਿਲਣਾ ਹੈ ਮਹਾਰਾਣੀ ਨੂੰ। ਉਸੇ ਰਾਤ ਹਕੂਮਤ ਨੇ ਫੈਸਲਾ ਲਿਆ ਹੈ ਕਿ ਇਹਨਾਂ ਨੂੰ ਕਲਕੱਤੇ ਨਹੀਂ ਰਹਿਣ ਦਿੱਤਾ ਜਾ ਸਕਦਾ, ਕਿਉਂਕਿ ਮਹਾਰਾਣੀ ਜਿੰਦਾ ਦੀ ਆਵਾਜ਼ ਦੇ ਵਿੱਚ ਅਜੇ ਵੀ ਦਮ ਹੈ, ਭਾਵੇਂ ਅੰਨੀ ਹੈ, ਜੇਕਰ ਉਹਨੇ ਆਵਾਜ਼ ਮਾਰੀ ਤੇ ਪੰਜਾਬ ਦੀ ਧਰਤੀ ਤੋਂ ਬਗਾਵਤ ਉੱਠ ਸਕਦੀ ਹੈ। ਤੇ ਹੁਣ ਸੰਨ 1861 ਨੂੰ ਮਹਾਰਾਣੀ ਜਿੰਦਾ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਦੀ ਧਰਤੀ ਤੇ ਲਿਆਂਦਾ ਗਿਆ ਜਿੱਥੇ ਤੁਸੀਂ ਵੱਸਦੇ ਹੋ। ਕਦੇ ਕੋਸ਼ਿਸ਼ ਕਰਿਓ ਉਹਨਾਂ ਪਲਾਂ ਨੂੰ ਦੇਖਣ ਦੀ। ਮੈਂ ਤੇ ਉਦਾਂ ਕਈਆਂ ਨੂੰ ਕਿਹਾ ਵੀ ਮੈਨੂੰ ਉਹ ਥਾਂ ਦਿਖਾ ਲਓ ਜਿੱਥੇ ਮਹਾਰਾਣੀ ਜਿੰਦਾ ਨੇ ਆਪਣੇ ਅੰਤਮ ਸਾਹ ਲਏ ਨੇ। ਕੁਝ ਕੁ ਸੰਗਤ ਦੇ ਵਿੱਚੋਂ ਮਿੱਤਰਾਂ ਪਿਆਰਿਆਂ ਨੇ ਕਿਹਾ ਵੀ ਹੈ ਕਿ ਤੁਹਾਨੂੰ ਉੱਥੇ ਲੈ ਕੇ ਚੱਲਾਂਗੇ, ਉੱਥੇ ਗੁਰੂ ਕਿਰਪਾ ਕਰੇ, ਇਹ ਸਾਡੇ ਇਤਿਹਾਸ ਦੇ ਪਲ ਨੇ, ਔਂਡ ਬੜੇ ਕਮਾਏ ਤੁਸਾਂ ਉਮਰਾਂ ਗਾੜ ਦਿੱਤੀਆਂ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ ਤੁਸੀਂ ਆਪਣਾ ਆਪ ਵਾਰਿਆ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਇਤਿਹਾਸ ਨਾਲੋਂ ਟੁੱਟ ਜਾਂਦੇ ਨੇ ਉਹਨਾਂ ਦੀਆਂ ਕੀਤੀਆਂ ਆਰਥਿਕ ਕੁਰਬਾਨੀਆਂ ਕਿਸੇ ਕੰਮ ਦੀਆਂ ਨਹੀਂ ਹੁੰਦੀਆਂ। ਆਰਥਿਕਤਾ ਵੀ ਉਸੇ ਸਮੇਂ ਸਹਾਰਾ ਬਣਦੀ ਹੈ ਜਦੋਂ ਆਉਣ ਵਾਲੀ ਵਿਰਾਸਤ ਮਜ਼ਬੂਤ ਹੋਵੇ। ਤੇ ਮਹਾਰਾਣੀ ਜਿੰਦਾ ਨੂੰ ਹੁਣ ਰੱਖਿਆ ਗਿਆ, ਪਰ ਹੁਣ ਅੰਗਰੇਜ਼ੀ ਹਾਕਮਾਂ ਨੇ ਫੈਸਲਾ ਕੀਤਾ ਹੈ, ਕਿਉਂਕਿ ਮਹਾਰਾਣੀ ਜਿੰਦਾ ਦਾ ਬਹੁਤਾ ਮੋਹ ਕਰ ਰਿਹਾ ਮਹਾਰਾਜਾ ਦਲੀਪ ਸਿੰਘ। ਇਕੱਲਾ ਪੁੱਤ ਸੀ, ਲੰਮਾ ਟਾਈਮ ਮਾਂ ਤੋਂ ਦੂਰ ਰਿਹਾ ਹੈ, ਕਈ ਵਿਚਲੇ ਮਤਭੇਦ ਜਦੋਂ ਇਕੱਠੇ ਹੋਏ ਸਾਂਝੇ ਹੋਏ ਤੇ ਉਹਨੂੰ ਲੱਗਾ ਕਿਹੜੀ ਮੇਰੀ ਮਾਂ ਅੱਜ ਵੀ ਦੁੱਧ ਚਿੱਟਾ ਚਾਨਣਾ ਹੈ, ਜੋ 9 ਸਾਲ ਦੀ ਉਮਰ ਚ ਸੀ ਉਹ ਹੀ ਮੇਰੀ ਮਾਂ ਅੱਜ ਹੈ। ਹਾਕਮਾਂ ਨੇ ਮੈਨੂੰ ਓਹਲੇ ਚ ਰੱਖਿਆ ਹੈ, ਉਹਦੀ ਮਾਂ ਕਿਤੇ ਹੌਕਾ ਵੀ ਲੈਂਦੀ ਹੈ ਤੇ ਉਹ ਪੀੜ ਮਹਿਸੂਸ ਹੁੰਦੀ। ਇੱਧਰ ਫਿਕਰਾਂ ਤੇ ਗਮਾਂ ਦੀ ਮਾਰੀ ਮਾਂ 3 ਸਾਲ ਇੰਗਲੈਂਡ ਦੀ ਧਰਤੀ ਤੇ ਰਹੀ, ਸੰਨ 1861 ਤੋਂ ਸੰਨ 1864 ਤੱਕ। ਤੇ ਹੁਣ ਹਾਕਮਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਵੱਖਰਾ ਕਰ ਦਿੱਤਾ ਮਹਾਰਾਣੀ ਜਿੰਦਾ ਤੋਂ। 2.5 ਸਾਲ 3 ਸਾਲ ਮਹਾਰਾਣੀ ਜਿੰਦਾ ਨੇ ਇਕੱਲਿਆ ਗੁਜ਼ਾਰੇ ਨੇ। ਹਾਕਮਾਂ ਦਾ ਮਨ ਕਰਦਾ ਮਹਾਰਾਜਾ ਦਲੀਪ ਨੂੰ ਮਿਣ ਦਿੰਦੇ ਨੇ ਮਹਾਰਾਣੀ ਜਿੰਦਾ ਦੇ ਨਾਲ। ਤੇ ਆਖਰ ਉਹ ਘੜੀਆਂ ਆ ਗਈਆਂ ਹੈ ਜਦੋਂ ਹਰੇਕ ਨੇ ਇਸ ਦੁਨੀਆਂ ਤੋਂ ਤੁਰ ਜਾਣਾ ਹੈ, ਤੇ ਮਹਾਰਾਣੀ ਜਿੰਦਾ ਹੱਡੀਆਂ ਦੀ ਮੁੱਠ ਬਣੀ ਆਪਣੇ ਪਲੰਘ ਤੇ ਪਈ ਹੈ।
ਤੇ ਆਪਣੇ ਖੜੇ ਆਲੇ ਦੁਆਲੇ ਲਾਮ ਲਸ਼ਕਰ ਨੂੰ ਕਹਿੰਦੀ ਹੈ, ਕਹਿੰਦੀ ਮੈਨੂੰ ਇੱਕ ਵਾਰ ਮੇਰੇ ਪੁੱਤ ਦੇ ਨਾਲ ਮਿਲਾ ਦਿਓ। ਕਹਿੰਦੇ ਤੀਜਾ ਦਿਨ ਜਦੋਂ ਹੋ ਗਿਆ ਨਾ, ਹੋਕੇ ਕੱਢਦੀ ਨੂੰ ਉਹਦੀ ਜਾਨ ਨਹੀਂ ਨਿਕਲਦੀ, ਉਹਦੀ ਪੀੜ ਵੱਧਦੀ ਜਾ ਰਹੀ ਹੈ। ਉਹ ਕਹਿਣ ਲੱਗੀ ਮੈਂ ਆਪਣੇ ਪੁੱਤ ਦੇ ਨਾਲ ਦੋ ਗੱਲ ਕੀਤੇ ਤੋਂ ਬਿਨਾਂ ਨਹੀਂ ਮਰਨਾ। ਤੇ ਹੁਣ ਹਾਕਮ ਸ਼ਾਹੀ ਨੇ ਫੈਸਲਾ ਲੈ ਲਿਆ ਉਹਨੂੰ ਮਿਲਾਉਣ ਦਾ ਹੈ। ਹੁਣ ਮਹਾਰਾਜਾ ਦਲੀਪ ਨੂੰ ਮਿਲਣ ਦੀ ਆਗਿਆ ਦਿੱਤੀ ਗਈ ਹੈ। ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦਾ ਦੇ ਕੋਲ ਪਹੁੰਚਿਆ, ਹੱਡੀਆਂ ਦੀ ਮੁੱਠ ਹੋਈ ਪਈ ਮਾਂ ਨੇ ਆਪਣੇ ਪੁੱਤ ਨੂੰ ਆਪਣੀ ਛਾਤੀ ਦੇ ਨਾਲ ਲਾਇਆ। ਕਹਿਣ ਲੱਗੀ ਪੁੱਤਾ ਮੈਨੂੰ ਪਤਾ ਤੂੰ ਤਖ਼ਤ ਤੇ ਤਾਜ ਨਹੀਂ ਲੈ ਸਕਣਾ, ਕਿਉਂਕਿ ਤੂੰ ਆਪਣਿਆਂ ਨਾਲੋਂ ਟੁੱਟ ਕੇ ਬੜੀ ਦੂਰ ਆ ਗਿਆ ਹੈ ਤੇ ਤੈਨੂੰ ਇਹਨਾਂ ਨੇ ਉੱਥੇ ਤੱਕ ਪਹੁੰਚਣ ਨਹੀਂ ਦੇਣਾ। ਮੈਂ ਤੇਰੇ ਅੱਗੇ ਜਿਹੜਾ ਵੀ ਸਵਾਲ ਪਾਵਾਂ ਮੈਨੂੰ ਪਤਾ ਹੈ, ਚਾਹੇ ਉਹ ਆਰਥਿਕ ਹੋਵੇ ਚਾਹੇ ਦਰਿਆਵੀ ਹੋਵੇ, ਜਿਹੜਾ ਸਿੱਖ ਮਸਲੇ ਦੇ ਨਾਲ ਜੁੜਿਆ ਹੋਇਆ ਸਵਾਲ ਹੈ ਉਹਨੂੰ ਤੈਂ ਹੱਲ ਨਹੀਂ ਕਰ ਸਕਣਾ, ਪਰ ਇੱਕ ਸਵਾਲ ਹੈ ਮੇਰੀ ਰੂਹ ਦਾ, ਇਹ ਮਰਦੀ ਰੂਹ ਤੇਰੇ ਅੱਗੇ ਵਾਸਤਾ ਪਾਉਂਦੀ ਹੈ ਪੁੱਤਾ। ਇਸ ਰੂਹ ਨੂੰ ਇਸ ਪੰਜ ਭੂਤਕ ਸਰੀਰ ਨੇ ਵਿੱਚੋਂ ਪੌਰ ਨੇ ਅਡਾਰੀ ਮਾਰ ਜਾਣੀ ਹੈ, ਆਪਣਾ ਬੇੜਾ ਆਖਰੀ ਹੈ, ਮੇਲਾ ਆਖਰੀ ਹੈ। ਮੇਰੀ ਲਾਸ਼ ਨੂੰ ਇਸ ਬੈਰੀਆਂ ਦੀ ਧਰਤੀ ਤੇ ਨਾ ਸਾੜੀ, ਇਹਨੂੰ ਲਾਹੌਰ ਦੇ ਵਿੱਚ ਜਾ ਕੇ ਮੇਰੇ ਪਤੀ ਦੇ ਸਮਾਧ ਦੇ ਚਰਨਾਂ ਦੇ ਵਿੱਚ ਸਾੜੀ, ਮੈਂ ਉਹਦੀ ਦਾਸੀ ਬਣ ਕੇ ਜਿਉਣਾ ਚਾਹੁੰਦੀ ਹੈ, ਮੈਂ ਉਹਦੀ ਦਾਸੀ ਬਣ ਕੇ ਰਹਿਣਾ ਚਾਹੁੰਦੀ ਹੈ। ਮਹਾਰਾਣੀ ਜਿੰਦਾ ਦੇ ਜਿਹੜੇ ਬੋਲ ਆਪਣੇ ਪੁੱਤ ਨੂੰ ਗਏ ਹੋਏ ਨੇ, ਤੇ ਅੱਗੋਂ ਦਲੀਪ ਕੀ ਜਵਾਬ ਦਿੰਦਾ ਹੈ, ਇਹ ਜੱਗਾ ਰਾਗ ਹੈ ਤੇ ਉੱਠਿਓ ਕੋਈ ਨਾ, ਪੌਂਡਾਂ ਦਾ ਕੋਈ ਨੀ, ਭਾਵੇਂ ਤੁਸੀਂ ਬੜੇ ਦਿੱਤੇ ਆ ਸਾਨੂੰ, ਪਰ ਇਹਨੂੰ ਧਿਆਨ ਨਾਲ ਸੁਣ ਕੇ ਜਾਇਓ, ਇਹ ਸਾਡੀ ਬਦਕਿਸਮਤ ਦੀ ਕਹਾਣੀ ਨੂੰ ਰੋ ਰੋ ਕੇ ਕਹਿ ਰਿਹਾ। ਮਹਾਰਾਣੀ ਜਿੰਦਾ ਕੀ ਕਹਿੰਦੀ ਹੈ ਤੇ ਦਲੀਪ ਅੱਗੋਂ ਕੀ ਕਹਿੰਦਾ ਹੈ, ਉਹਨਾਂ ਦੇ ਆਖਰੀ ਤੇ ਛੇਕਲੇ ਬੋਲਾਂ ਨੂੰ ਅਮਨਦੀਪ ਸਿੰਘ ਫਰਵਾੜੇ ਦਾ ਢਾਡੀ ਜਥਾ ਇਉਂ ਕਹਿ ਰਿਹਾ। ਆਖਰੀ ਮੇਲਾ ਆਖਰੀ
फैला के सलाह कर रहे हो सवाल दे बोलन मेरे साथी महाराणी जिंदा दा भौर अडारी मार गया है हुण दलीप दियां चीखां निकलियां ने गुब्बां निकलियां ने ते उहने चुप करवाउण वाला कोई नहीं रज के रोया अपनी मां दी लाश दे कोल बह के दलीप हुण उहने एप्लीकेशन पाई अर्जी पाई है अंग्रेजी हाकमां दे कोल कि मेरी मां नूं पंजाब दी धरती ते लिजाण दी इजाजत दित्ती जावे छे महीनिया तक रुलदा ही रही महाराणी जिंदा दी लाश इंग्लैंड दी धरती दे उत्ते हाकमां ने इजाजत ना दित्ती छेआं महीनिया बाद उहनूं इजाजत दित्ती गई हुण जदों बंबई दी धरती ते उतरिया महाराजा दलीप अपनी मां दी लाश नूं लैके अंग्रेजी हाकम उहनूं नर्मदा नदी दे कंढे वल नूं लै तुरे ने कहिंदे बस इस तों गांह तैनूं जाण दी इजाजत नहीं हैगी इत्थे ही तैनूं संस्कार करना पैणा है वह कह लगा मैं पंजाब की धरती से अपनी मां का संस्कार करना चाहना है पर हाकमां ने अपनी धौंस दिखाली है मजबूर होया महाराजा दलीप कोई सुधारन बंदा भी दुनिया तो तुरदा है उहदे मगर 20-50 बंदे हुंदे ने शेरे पंजाब महाराजा रणजीत सिंह की राणी पंजाब की महाराणी सिख राज की दलेर औरत जिहड़ी सारी जिंदगी तफाना दे नाल लड़ी पर नर्मदा नदी के कंढे दे उत्ते महाराजा दलीप सिंह तो बिना उहदे संस्कार समय होर कोई मौजूद नहीं सी किड्डियां बदकिस्मत घड़ियां सीगियां ते महाराणी जिंदा दा संस्कार नर्मदा नदी के कंढे ते कीता गया है उत्थे ही उसकी राख जल प्रवाह कर दिती गई है यह सी उह दर्दां भरी कहानी जिन्हें सिख राज दे कफन दे विच आखरी किल ठोक दिता है ते सिख राज दे सुपनिआं नूं तहस नहस करके रख दिता है सो इतिहास कहिंदे आ बहुत सारिया गलतियां कमियां होणगियां तुसीं संगत गुरु रूपों बख्शण दे योग हो सो बख्श लैणा बहुत बहुत धन्नवाद करदे आ समूह गुरद्वारा प्रबंधा आप संगतां दा जिन्हां ने सानू माण दिता है सन्मान दिता है सत्कार दिता है बहुत बहुत धन्नवाद साडे दर्शन सिंह जी बब्बू जिहड़े स्पैशल तौर ते आए हुए ढाडियां दी कथावाचकां दी कीर्तनी जथेआं दी रिकॉर्डिंग करके नेट दे उत्ते पाउंदे ने ते मेरा वीर कमल संघेड़ा
ਉਹਦੇ ਵੱਲੋਂ ਵੀ ਉਪਰਾਲਾ ਕੀਤਾ ਗਿਆ ਰਿਕਾਰਡਿੰਗ ਦਾ ਤੇ ਕੋਟਣ ਕੋਟ ਧਨਵਾਦ ਹੈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਨ੍ਹਾਂ ਨੇ ਅਸੀਸ ਭਰਿਆ ਹੱਥ ਰੱਖ ਕੇ ਸੇਵਾ ਲਈ ਹੈ। ਸੋ ਦਾਸ ਅਮਨਦੀਪ ਸਿੰਘ ਪਰਵਾਲੇ ਦਾ ਢਾਡੀ ਜਥਾ ਆਪ ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਕਰਦਾ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।